तो मैं सिद्धू साहब नूं याद करवाना चाहुंदा, याददाश्त कमजोर होनी, तुसीं भी दूजी पत्नी दी बेटे हो, जे तुहाडा बापू थोड़े घरे बदलाव ना लिआउंदा तुसीं दुनिया ते नहीं आउणा सी। बदलाव चलन करन चलिया सीगा, सवाए घर वाली दे बदलिया की इहने। चलो आ जाओ फिर, जे इस पिच ते खेडणा इस पिच ते आ जांदे आ। ये कोई गल्लां मुद्दे ने जी, महीने च एक दो ब्याह हुंदे ही रहिंदे ने। जे मैं इन्हां पार्टियां नूं कहां वी थोड़े वी महीने च एक दो भोग आउंदे रहिंदे ने, फिर मैं कि गल ठीक करांगे? ओ तूं काला माला, तूं साला, ओ तू लंबू ओए, विधानसभा च लड़ाई होगी, मैं तैनूं देख लूं। उदवा कहिंदा चल आ जा हुण, उठ जफ्फी पाइए गांमूर, ओह वी बेशर्म सी, कपड़े झड़ के ओह वी आ गया। भाई साडे मुंडे कुड़ियां 26-26, 27-27, 28-28 साल दे जंग मुंडे कुड़ियां जताते ब्याह होणगे बई। हुण जे राहुल गांधी दे नहीं हुंदा साडे की कसूर है? च नवजो सिद्धू ब्याहां शादियां च लैण देण वाले सूट वर्गा, ओह ना उहनूं कोई खोले ना समावे, अई तां गांह दी गांह भेजी जांदे रहिंदे उहनूं। कांग्रेस ने खोल लिया, हुण लिफाफे च नहीं पैंदा। मुद्दे उत्थे उठाए पंजाब दे वी, भगवंत मान ने ओह बोलदा सी, ओह जिहड़ा जिहदी सोच नहीं हैगी बंद करन वाली, नवजोत सिद्धू ब्याहां शादियां च लैण देण वाले सूट वर्गा, ओह ना उहनूं कोई खोले ना समावे, अई तां गांह दी गांह भेजी जांदे रहिंदे उहनूं। कांग्रेस ने खोल लिया, हुण लिफाफे च नहीं पैंदा। ओह बोल रहा सी जी, बड़े वड्डे वड्डे स्कूलों च पढ़े हुए ने जी, अजे तां सरकारी वाले आ। ओह की बोल रहा सी? मैं तां फिर जवाब इदां ही देऊं उहनां दी भाषा च ही। ओह की कहिंदा सी? भगवंत मान ने बदला लिआउणा सी, 1.25 साल हो गया। भगवंत मान ना की बदला लिआंदा है? सिर्फ पत्नी बदली है, आ कहा सी ना। तो मैं सिद्धू साहब नूं याद करवाउणा चाहुंदा, याददाश्त कमजोर होनी, तुसीं भी दूजी पत्नी दी बेटे हो, जे तुहाडा बापू थोड़े घरे बदला ना लिआउंदा तुसीं दुनिया ते नहीं आउणा सी। आ जाओ। और जिन्हों जिन्हों सुना रहा सी, जिदे नाल हमदर्दी करन गया सी, ओ बैठा सी हमदर्द, ओदे बापू दे भी दो ने, आपदी स्टैनो नाल ही ब्याह करा लिया सी। चलो आ जाओ फिर, जे इस पिच ते खेडणा इस पिच ते आ जाने। ये कोई गल्लां मुद्दे ने जी, कहिंदे कि पता नहीं यार उत्थे किहो जिहा मटीरियल आ गया, जिहड़े पिंडां दे सरपंच नहीं बन सकदे वह आ गए। भाई लोगों ने भेजे, हाँ साडा की कसूर है जे तुसीं हराते? कहिंदे हरेक महीने च दो दो इन्हां दे विआह हुंदे ने। ओह भाई साडे मुंडे कुड़ियां 26-26, 27-27, 28-28 साल दे जंग मुंडे कुड़ियां जताते ब्याह होणगे बई। नाले जदों सत्ता च आ गए अगला कहिंदा चलो वी ब्याह कर लीए। हुण जे राहुल गांधी दा नहीं हुंदा साडा की कसूर है? च गल गल ते ताली ठुकवाउण वाले, जदों समगलरां नूं अपणियां गड्डियां च बिठाउण वाले, जदों किसान विरोधी कानून बनाउण वाले इक्को थां ते हो जाण इकट्ठे, उहनूं कहिंदे आ इक्को थाली दे चट्टे वट्टे। और मैं थोनों ये दसना चाहुंदा, रहना है ना उन उस थाली च भी नहीं, उस थाली च भी लत्तां खिचदे आ ना। ये डड्डुआं दी बसेरी आ, कदे 5 किलो कट्ठे नहीं हो सकते, दो तरोंगे 3 छाल मार जाणगे। इन्हां दी आपदे, इन्हां दी लड़ाई पंजाब दी नहीं हैगी, इन्हां दी लड़ाई कुर्सी दी है। मैनूं क्यों नहीं मिली, इहनूं क्यों मिल गई, महिंद्र माठ दा मुंडा क्यों पै गया? बाजवा साहब कई सालां तों तड़फी जांदे आ वी मुख्यमंत्री ऐ नेड़े जाके उहनां नूं मोड़ लिआउंदे आ, ਆਪਾਂ ਸਿੱਧੇ ਬਹਿ ਗਏ। ਉਹ ਕਹਿੰਦੇ ਯਾਰ ਐਂ ਕਿਵੇਂ ਬਹਿ ਗਏ? ਸੋ ਬਾਜਵਾ ਸਾਹਿਬ ਫਿਰ ਇਹ ਕਹਿੰਦੇ ਵੀ ਇਹੋ ਜਿਹਾ ਮਟੀਰੀਅਲ ਆ ਗਿਆ ਕਿ ਮੇਰੇ ਸਾਡੇ ਮੂਹਰੇ ਇੱਕ ਮੋਬਾਈਲ ਚਾਰਜ ਕਰਨ ਵਾਲਾ ਆ ਗਿਆ। ਕਹਿੰਦੇ ਮੈਂ ਕਿਹਾ ਜੀ ਇਕੱਲਾ ਮੋਬਾਈਲ ਚਾਰਜ ਨਹੀਂ, ਦਿਮਾਗ ਵੀ ਰਿਪੇਅਰ ਕਰੂਗਾ ਉਹ, ਦੇਖਦੇ ਜਾਓ ਤੁਸੀਂ। ਚੰਨੀ ਸਾਹਿਬ ਨੂੰ ਪੁੱਛ ਲਿਓ ਮੋਬਾਈਲ ਚਾਰਜ ਕਰਨ ਵਾਲਾ ਕਿੰਨਾ ਕੁ ਮਹਿੰਗਾ ਪੈਂਦਾ। ਇਸੇ ਤਰ੍ਹਾਂ ਮੈਨੂੰ ਕਹਿੰਦੇ ਸੀ 2014 ਸੁਖਦੇਵ ਸਿੰਘ ਢੀਂਡਸਾ, 2014 ਮੈਨੂੰ ਕਹਿੰਦੇ ਸੀ, ਕਹਿੰਦੇ ਭਗਵੰਤ ਮਾਨ ਦੀ ਮੈਂ ਅੱਜ ਫੋਟੋ ਦੇਖੀ ਵੋਟਾਂ ਵਾਲੀ, ਮੈਨੂੰ ਫੋਟੋ ਦੇਖ ਕੇ ਬਹੁਤ ਹਾਸਾ ਆਇਆ, ਲੈ ਇਹ ਵੀ ਵੋਟਾਂ 'ਚ ਖੜਾ ਹੋ ਗਿਆ। ਮੈਂ ਕੋਈ ਗੱਲ ਨਹੀਂ ਢੀਂਡਸਾ ਸਾਹਿਬ, 15 ਕੁ ਦਿਨ ਰਹਿ ਗਏ, ਹੱਸ ਲਓ ਮੇਰੀ ਫੋਟੋ ਦੇਖ ਕੇ ਜਿੰਨਾ ਹੱਸਣਾ, ਉਹ ਤੋਂ ਬਾਅਦ ਸਾਰਾ ਟੱਬਰ ਸਾਰੀ ਉਮਰ ਮੇਰੀ ਫੋਟੋ ਦੇਖ ਕੇ ਰੋਇਆ ਕਰੋਗੇ। ਮੇਰੇ 32 ਦੰਦ ਨੇ, ਹੋ ਗਿਆ ਨਾ ਕੰਮ। ਜੇ ਹੁਣ ਮੈਂ ਇਹ ਕਹਾਂ, ਇਹ ਕਹਿੰਦੇ ਵੀ ਇਹਨਾਂ ਦਾ ਆਮ ਆਦਮੀ ਪਾਰਟੀਆਂ ਦਾ ਯਾਰ ਮਹੀਨੇ 'ਚ ਇੱਕ ਦੋ ਵਿਆਹ ਹੁੰਦੇ ਹੀ ਰਹਿੰਦੇ ਨੇ, ਜੇ ਮੈਂ ਇਹਨਾਂ ਪਾਰਟੀਆਂ ਨੂੰ ਕਹਾਂ ਵੀ ਤੁਹਾਡੇ ਵੀ ਮਹੀਨੇ 'ਚ ਇੱਕ ਦੋ ਭੋਗ ਆਉਂਦੇ ਰਹਿੰਦੇ ਨੇ, ਫਿਰ ਮੈਂ ਕੀ ਗੱਲ ਠੀਕ ਕਰਾਂਗੇ? ਸਹੀ ਗੱਲ ਹੋ ਜੂਗੀ ਫਿਰ ਯਾਰ। ਉਮਰ ਦੇ ਤਕਾਜੇ ਨੇ, ਇਹ ਕੋਈ ਮੁੱਦਾ ਹੈ? ਇਹਦੇ ਨਾਲ ਪੰਜਾਬ
ਇਹਦੇ ਨਾਲ ਪੰਜਾਬੀਆਂ ਦੇ ਚੁੱਲ੍ਹਿਆਂ 'ਤੇ ਕੋਈ ਫਰਕ ਪੈਂਦਾ? ਲੋਕ ਕਹਿੰਦੇ ਸਾਡੇ ਮੁੰਡੇ ਨੂੰ ਨੌਕਰੀ ਮਿਲ ਜੂ, ਅੱਜ ਆਥਰੇ ਸਾਡੇ ਘਰ ਰੋਟੀ ਪੱਕ ਜੂ, ਨਰੇਗਾ ਵਾਲੇ ਕਹਿੰਦੇ ਦਿਹਾੜੀ ਮਿਲ ਜੂ ਪੂਰੀ, ਮਜ਼ਦੂਰ ਕਹਿੰਦੇ ਸਾਨੂੰ ਮਜ਼ਦੂਰੀ ਮਿਲ ਜੂ, ਦੁਕਾਨਦਾਰ ਕਹਿੰਦਾ ਮੇਰੀ ਦੁਕਾਨ ਦਾ ਵਪਾਰ ਮੇਰਾ ਵੱਧ ਜੂ, ਵਪਾਰੀ ਕਹਿੰਦਾ ਮੇਰੀ ਫੈਕਟਰੀ ਦੇ ਚਾਰ ਹੋਰ ਮੈਂ ਯੂਨਿਟ ਲਾਉਣੇ ਸੀ ਉਹ ਬਿਨਾਂ ਪੈਸਿਆਂ ਤੋਂ ਲੱਗ ਜਾਣਗੇ, ਨੌਜਵਾਨ ਕਹਿੰਦਾ ਮੈਨੂੰ ਇੱਥੇ ਹੀ ਡਿਗਰੀ ਕਰਕੇ ਇੱਥੇ ਹੀ ਨੌਕਰੀ ਮਿਲ ਜੂ, ਮਾਵਾਂ ਰੋਜ਼ ਖੰਡ 'ਚ ਦਹੀਂ ਪਾ ਕੇ ਖਵਾ ਕੇ ਭੇਜਦੀਆਂ ਧੀਆਂ ਪੁੱਤਾਂ ਨੂੰ, ਪੁੱਤ ਨੌਕਰੀਆਂ ਲਿਆ, ਉਹਨਾਂ ਮਾਵਾਂ ਦੀਆਂ ਦੁਆਵਾਂ ਅਸੀਸਾਂ ਦੇਖੋ, ਆਹੀ ਫਰਕ ਹੈ ਬਸ। ਇਹ ਆਹ ਜਿਹੜੇ ਜਿਹੜੇ ਮੁੱਦੇ ਉਠਾਉਂਦੇ ਨੇ ਇਹਦਾ ਕੋਈ ਲੋਕਾਂ ਨਾਲ ਸੰਬੰਧ ਹੈ? ਹੱਥ ਖੜੇ ਕਰਕੇ ਦੱਸੋ ਇਹਦਾ ਕੋਈ ਹੈ? ਫਿਰ ਕੀ ਬੋਲੀ ਜਾਂਦੇ ਨੇ ਯਾਰ, ਇਹ ਚੰਗੇ ਭਲੇ ਵੱਡੇ ਵੱਡੇ ਸਕੂਲਾਂ 'ਚ ਪੜ੍ਹੇ ਨੇ, ਤੂੰ ਤੜੱਕ ਤੋਂ ਬਿਨਾਂ ਗੱਲ ਨਹੀਂ ਕਰਦੇ, ਸਾਡੇ ਤਾਂ ਘਰਾਂ 'ਚ ਸਾਨੂੰ ਤਾਂ ਇਹੀ ਦੱਸਿਆ ਆਪ ਤੋਂ ਛੋਟੇ ਨੂੰ ਤੂੰ ਕਹਿ ਲਓ, ਬਰਾਬਰ ਦੇ ਨੂੰ ਤੁਸੀਂ, ਵੱਡੇ ਨੂੰ ਆਪ ਜੀ, ਇਹਨਾਂ ਦੇ ਸਾਰਾ ਕੁਛ ਯੂ ਅੰਗਰੇਜ਼ੀ ਵਾਲਾ, ਤੂੰ ਓਏ ਤੂੰ ਆਏ ਓਏ, ਭਾਸ਼ਾ ਕੋਈ? ਲੋਕ ਗੁੱਸਾ ਕਰਦੇ ਇਸ ਗੱਲ ਦਾ। ਸੋ ਇਸ ਕਰਕੇ ਮੈਂ ਕਹਿਣਾ ਇਹਨਾਂ ਕੋਲ ਕੱਖ ਨਹੀਂ ਹੈਗਾ, ਹੁਣ ਇਹ ਬਸ ਡੁੱਬਦੇ ਨੂੰ ਤਿਣਕੇ ਦਾ ਸਹਾਰਾ ਕੋਈ ਮੰਗਦੇ ਨੇ, ਨਹੀਂ ਹੋ ਸਕਦਾ। ਨਾਲੇ ਕੋਈ ਮੈਨੂੰ ਇਹ ਸਮਝ ਨਹੀਂ ਆਉਂਦੀ, ਅਸੀਂ ਤਾਂ ਇੱਕ ਸਰਕਾਰੀ ਬਿਲਡਿੰਗ ਬਣੀ ਹੈ, ਅਖਬਾਰ ਕਿੱਥੋਂ ਆ ਗਿਆ ਉਹ 'ਚ? ਇੱਕ ਬਿਲਡਿੰਗ ਦੀ ਜਾਂਚ ਕਰਾਉਣੀ, ਉੱਥੇ ਸਾਰੇ ਇਕੱਠੇ ਹੋ ਗਏ, ਹਾਂ ਜੀ ਆਏ ਆਏ ਤਾਂ ਇਕੱਠੇ ਹੋ ਗਏ, ਇੱਕ ਆਪਾਂ ਆਪਣੇ ਮੂਹਰੇ ਤਾਂ ਕਿਵੇਂ ਚੱਲਦਾ ਸੀ ਉਹਨਾਂ ਦਾ ਕੰਮ? ਉਹ ਤੂੰ ਘਾਲਾ ਮਾਲਾ, ਤੂੰ ਸਾਲਾ, ਉਹ ਤੂੰ ਲੰਬੂ, ਏ ਵਿਧਾਨ ਸਭਾ 'ਚ ਲੜਾਈ ਹੋ ਗਈ, ਮੈਂ ਤੈਨੂੰ ਦੇਖ ਲਉਂ, ਉਦੋਂ ਬਾਅਦ ਕਹਿੰਦਾ ਚੱਲ ਆ ਜਾ ਹੁਣ ਉੱਠ ਜੱਫੀ ਪਾਈਏ, ਗਾਂ ਮੂਹਰੋਂ ਉਹ ਵੀ ਬਸ਼ਰਮ ਸੀ, ਕੱਪੜੇ ਝੜ ਕੇ ਉਹ ਵੀ ਆ ਗਿਆ, ਕਾਰਨ ਕੀ ਸੀ? ਕੰਨ 'ਚ ਕੀ ਕਿਹਾ? ਕਹਿੰਦਾ ਹੁਣ ਦੋਨੇ ਹਾਰ ਗਏ, ਜੱਫੀ ਪਾ ਲਓ ਬਸ ਬਹੁਤ ਹੈ। ਇੱਕ ਬਟਨ ਨਾਲ ਦੋਨੇ ਹਰਾਏ ਨੇ ਉਹ ਜੀਵਨਜੋਤ ਕੌਰ ਨੇ, ਇੱਕ ਬਟਨ ਦੱਬਿਆ ਦੋ ਮਾਂਜੇ ਗਏ ਨੇ। ਸੋ ਇਹ ਫਰਕ ਹੈ। ਮੈਂ ਕਿਸ ਦੇ ਸਹਾਰੇ ਜਵਾਨਾਂ, ਪੈਸੇ ਪੂਸੇ ਦੀ ਮੈਨੂੰ ਲੋੜ ਨਹੀਂ ਹੈਗੀ, ਮੈਨੂੰ ਤਾਂ ਤੁਹਾਡੇ ਪਿਆਰ ਦੀ ਜਿਹੜੀ ਕਰੰਸੀ ਹੈ ਨਾ ਉਹਦਾ ਕੋਈ ਮੁੱਲ ਹੈ ਨਹੀਂ ਦੁਨੀਆਂ 'ਚ। ਜਿੱਥੇ ਜਾਂਦੇ ਹਾਂ ਫੁੱਲਾਂ ਨਾਲ ਪੱਗਾਂ ਭਰ ਜਾਂਦੀਆਂ, ਰੋਜ਼ ਫੁੱਲਾਂ ਨਾਲ ਗੱਡੀ ਭਰਦੀ ਹੈ, ਰੋਜ਼ ਕਈ ਕਈ ਜਗ੍ਹਾ 'ਤੇ ਗੱਡੀ ਖੜਾ ਕੇ ਫੁੱਲਾਂ 'ਚੋਂ ਜਗ੍ਹਾ ਬਣਾਉਣੀ ਪੈਂਦੀ ਹੈ ਬੈਠਣ ਨੂੰ। ਇੱਕ ਪਛਤਾ ਪਿਆਰ ਹੈ, ਮਾਵਾਂ ਸਿਰ ਪੜੋਸਦੀਆਂ ਨੇ, ਪੁੱਤ ਜਿਉਂਦਾ ਰਹਿ, ਭੈਣਾਂ ਦੁਆਵਾਂ ਦਿੰਦੀਆਂ ਨੇ, ਮੁੰਡੇ ਖੁੰਡੇ ਮੋਢੇ 'ਤੇ ਹੱਥ ਧਰ ਕੇ ਸੈਲਫੀਆਂ ਕਰਾਉਂਦੇ ਨੇ, ਇੱਕ ਪਛਤਾ ਪਿਆਰ ਹੈ। ਦੂਜੇ ਪਾਸੇ ਉਹ ਨੇ ਅਕਾਲੀ ਕਾਂਗਰਸੀ ਬੀਜੇਪੀ ਵਾਲੇ, ਉਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ 'ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ ਪੂਰੀਆਂ ਨੇ ਜਾਂ ਲੈ ਗਏ ਕਦੀ ਹੋਏ। ਇਹਨਾਂ ਦੀ ਦੋਸਤੀ ਉੱਤੇ ਵੀ ਰੱਬ ਬਚਾਵੇ ਯਾਰ। ਸੋ ਇੱਕ ਵਾਰੀ ਦੋਨੇ ਹੱਥ ਉੱਪਰ ਕਰਕੇ ਦੋ ਨਾਰੇ ਲਾ ਦਿਓ, ਇਨਕਲਾਬ ਇਨਕਲਾਬ। ਸੋ ਅੱਜ ਇਸ ਮੌਕੇ 'ਤੇ ਮੈਂ ਬਹੁਤ ਬਹੁਤ ਸਾਰੀ ਵਧਾਈ ਦਿੰਦਾ ਇੱਕ ਵਾਰੀ ਫਿਰ, ਔਰ ਇਸ ਤਰ੍ਹਾਂ ਦੇ ਜਿਹੜੇ ਉਦਘਾਟਨ ਨੇ